बाद रिपेयरिंग सेंटर की वीडियो खुश आमदीद। अस्सलाम-ओ-अलैकुम दोस्तों, जापान ओवर से जी गल करते पे 1 to 5 दोस्तों ਦਾ ਹੈਂਡਲ ਨਾ ਕਾਫੀ ਜਾਮ ਸੀਗਾ ਤੇ ਜਦੋਂ ਅਸੀਂ ਹੈਂਡਲ ਖੋਲੇ ਤੇ ਕੱਪ ਖਰਾਬ ਸੀਗਾ। ਤੁਹਾਨੂੰ ਦਿਖਾ ਦਿੰਦੇ ਆ ਕੱਪ ਤੇ ਇਹ ਚੈੱਕ ਕਰ ਸਕਦੇ ਹੋ। ਇਹ ਕੱਪ ਤੇ ਨਾ ਹਲਕੇ ਹਲਕੇ ਜਿਹੜੇ ਹੈਗੇ ਨਾ ਨਿਸ਼ਾਨ ਆ ਗਏ ਸੀ। ਇਹ ਚੈੱਕ ਕਰੋ ਨਿਸ਼ਾਨ। ਇਸ ਲਈ ਇਹਦਾ ਹੈਂਡਲ ਦਾ ਕਿਹੜਾ ਹੈਂਡਲ ਸੀਗਾ ਬਿਲਕੁਲ ਜਾਮ ਸੀਗਾ ਤੇ ਜਦੋਂ ਅਸੀਂ ਫੁੱਲ ਟਾਈਟ ਕਰਦੇ ਤੇ ਬਿਲਕੁਲ ਜਾਮ ਹੋ ਜਾਂਦਾ ਸੀਗਾ। ਉਦੋਂ ਅਸੀਂ ਹਲਕਾ ਜਿਹਾ ਢਿੱਲਾ ਕਰਦੇ ਸੀਗੇ ਤੇ ਆਵਾਜ਼ ਕਰਦਾ ਸੀ ਜੰਪਾ ਜੀ ਨਾ ਹੈਂਡਲ ਆਵਾਜ਼ ਕਰਦਾ। ਜਦੋਂ ਬ੍ਰੇਕ ਮਾਰੋ ਨਾ ਤੇ ਅਗਲੀ ਕੜਿਕ ਕੜਿਕ ਦੀ ਆਵਾਜ਼ ਆਉਂਦੀ ਹੈ। ਉਹਦਾ ਨਾ ਇੱਕ ਕੱਪ ਦਾ ਰੋਲਾ ਹੁੰਦਾ। ਹੁਣ ਦੋਸਤੋ ਇਨਸ਼ਾਅੱਲਾ ਦੇ ਕੱਪ ਨਵੇਂ ਪਾ ਰਹੇ ਆ। ਕੱਪ ਹਮੇਸ਼ਾ ਬਿਲਕੁਲ ਐਵੇਂ ਸਾਫ਼ ਹੋਣੇ ਚਾਹੀਦੇ ਸੀਗੇ। ਇਹ ਜੈਨੂਇਨ ਹੁੰਦੇ ਤੇ ਇਨਸ਼ਾਅੱਲਾ ਅਸੀਂ ਕੱਪ ਆ ਰਹੇ ਆ। दोस्तों और वीडियो अच्छी लगे वीडियो को लाइक करो, लाजमी सब्सक्राइब करो। कितने भी काम कराना लाजमी इंशाल्लाह जापान वर्कशॉप इंशाल्लाह विजिट करो तो अच्छा काम करते देवांगे। मगर इंशाल्लाह तो फिटिंग की मुकम्मल वीडियो दा through the highways till my shadow turns to sun rays, and on we'll go through the wastelands, through the highways, and on we'll go. Through the highways till my shadow turns to sun rays, and on we'll go through the wastelands, through the highways, and on we'll go. Fueled by them to see the horizon.